ਆ ਦੇਖ ਲਓ ਵੋ ਚੋਰਾਂ ਦੇ ਬੁਲੰਦ ਹੌਸਲੇ, ਕਿਵੇਂ ਅੱਧੀ ਰਾਤ ਨੂੰ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਦੁਕਾਨ ਤੇ ਹੱਥ ਸਾਫ ਕਰ ਦਿੰਦੇ ਨੇ, ਤੇ ਜਿਵੇਂ ਹੀ ਸਵੇਰੇ ਦੁਕਾਨ ਮਾਲਿਕ ਆਪਣੀ ਦੁਕਾਨ ਖੋਲਦਾ ਹੈ ਤਾਂ ਉਸ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਜਾਂਦੀਆਂ ਨੇ। ਦੁਕਾਨ ਅੰਦਰ ਪਿਆ ਸਾਰਾ ਸਮਾਨ ਖਿਲ ਰਿਹਾ ਹੋਇਆ ਸੀ ਅਤੇ ਦੱਸਦੇ ਕਿ ਇਹਨਾਂ ਚੋਰਾਂ ਦੇ ਵੱਲੋਂ ਦੁਕਾਨ ਦੇ ਵਿੱਚ ਜ਼ਰੂਰੀ ਕਾਗਜ਼ਾਤ ਅਤੇ ਪੈਸੇ ਅਤੇ ਹੋਰ ਜ਼ਰੂਰੀ ਸਮਾਨ ਚੋਰੀ ਕਰ ਲਿਆ ਗਿਆ ਅਤੇ ਇਹ ਰਫੂ ਚੱਕਰ ਹੋ ਜਾਂਦੇ ਨੇ। ਪਰ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਜ਼ਰੂਰ ਕੈਦ ਹੋ ਜਾਂਦੀਆਂ ਨੇ। ਚੋਰੀ ਕਰਦੇ ਹੋਏ ਵੀ ਤੁਸੀਂ ਇਹਨਾਂ ਚੋਰਾਂ ਨੂੰ ਸ਼ਰੇਆਮ ਦੇਖ ਸਕਦੇ ਹੋ, ਕਿਵੇਂ ਇਹ ਫਰੋਲਾ ਫਰਾਲੀ ਦੁਕਾਨ ਦੇ ਵਿੱਚ ਕਰਨ ਲੱਗੇ ਹੋਏ ਨੇ। ਫਿਰੋਜ਼ਪੁਰ ਦੀ ਇਹ ਸੀਸੀਟੀਵੀ ਤਸਵੀਰਾਂ ਨੇ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਦੁਕਾਨ ਨੂੰ ਅੱਧੀ ਰਾਤ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਪੀੜਤ ਦੁਕਾਨ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਇਨਸਾਫ ਦੀ ਮੰਗ ਕੀਤੀ ਅਤੇ ਕਹਿਣਾ ਹੈ ਕਿ ਉਸਦੀ ਦੁਕਾਨ ਦੇ ਵਿੱਚ ਇਹ ਕੋਈ ਪਹਿਲੀ ਵਾਰ ਅਜਿਹੀ ਚੋਰੀ ਨਹੀਂ ਹੋਈ, ਪਹਿਲਾਂ ਵੀ ਇਸ ਤੋਂ ਕਿ ਚੋਰੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਆਓ ਫਿਰ ਸੁਣਦੇ ਹਾਂ ਦੁਕਾਨ ਮਾਲਿਕ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ। ਦਾਇਆ ਕੋ 3 ਰੁਪਈਆ ਦਾ ਟਾਈਮ ਸੀਗਾ, ਚੋਰ ਆਏ ਨੇ ਸ਼ਟਰ ਤੋੜਿਆ, ਆਂਦੇ ਨਾਲ ਹੀ ਸਾਰੇ ਗੱਲੇ ਨੂੰ ਪੈ ਗਏ, ਜੋ ਹੱਥਾਂ ਦਾ ਵਾ ਉਹ ਲਈ ਜਾ ਰਹੇ ਨੇ, ਜੋ ਪੈਸੇ ਪਏ ਸੀਗੇ ਉਹ ਲੈ ਕੇ ਚੱਕ ਕੇ, ਵੈਸੇ ਸਾਥੀ ਪੁੱਛੇ ਪੈਸੇ ਘੱਟ ਹੀ ਰੱਖਦੇ ਪਰ ਫਿਰ ਵੀ ਰਹੀ ਜਾਂਦੇ ਨੇ ਪੈਸੇ, ਉਹ ਲੈ ਕੇ ਨਾਲ ਦੇ ਪਰ ਡਾਕੂਮੈਂਟ ਸੀਗੇ ਸਾਡੇ ਕੁਛ ਬੈਂਕ ਦੇ ਅਤੇ ਆਧਾਰ ਕਾਰਡ ਸੀ, ਉਹ ਸਾਰਾ ਕੁਛ ਲੈ ਕੇ ਵਨ ਟਾਈਮ ਆਏ, ਫਿਰ ਸੈਕਿੰਡ ਟਾਈਮ ਆਏ ਉਹ, ਮੈਂ 3 ਵਾਰੀ ਸ਼ਾਇਦ ਆਏ ਅੰਦਰ ਅਤੇ ਫਿਰ ਸਾਰਾ ਫੋਨ ਲੈ ਕੇ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ? ਸਾਡਾ ਸਾਡੇ ਮੁਹੱਲਿਆਂ ਵਾਲਿਆਂ ਨੇ ਦੱਸਿਆ ਕਿ ਉੱਪਰ ਵੀ ਤੁਹਾਡਾ ਇਸ ਤਰ੍ਹਾਂ ਸ਼ਟਰ ਟੁੱਟ ਗਿਆ, ਲੇਕਿਨ ਬੰਦੇ ਹੇਠਾਂ ਪਹਿਲਾਂ ਹੀ ਆਲ ਰਾਊਂਡ 8-10 ਖੜ੍ਹੇ ਹੋਏ ਸੀ ਜਦੋਂ ਮੈਂ ਹੇਠਾਂ, ਆਉਂਦੇ ਨਾਲ ਬਸ ਕਾਰਵਾਈ ਰੱਖੀ, PCR ਵੀ ਸੀਗੀ, PCR ਵੀ ਕਹਿੰਦੇ ਕੋਈ ਪਤਾ ਨਹੀਂ ਲੱਗਾ ਜੀ ਆਗੂਆ, ਪੁਲਿਸ ਤਾਂ ਥੋੜ੍ਹੀ ਜਿਹੀ ਇਸ ਟਾਈਮ ਲੋਅ ਐਂਡ ਆਰਡਰ ਤਾਂ ਹੈ ਹੀ ਨਹੀਂ, ਜਦੋਂ ਮਰਜ਼ੀ ਜਦੋਂ ਕੋਈ ਮੇਰੇ ਦੁਕਾਨ 'ਤੇ ਤਕਰੀਬਨ 2-3 ਸਾਲਾਂ 'ਚ 7ਵੀਂ ਵਾਰੀ ਤਾਲਾ ਤੁਸੀਂ ਵਪਾਰੀ ਤਾਂ ਆਪਣੇ ਆਪ ਨੂੰ ਅਸੁਰਿਤ ਮਹਿਸੂਸ ਕਰ ਰਿਹਾ, ਸਰਕਾਰ ਤਾਂ ਕਰੇਗੀ ਜੋ ਕਰੇਗੀ, ਸਰਕਾਰ ਨੂੰ ਚਾਹੀਦਾ ਵਪਾਰੀਆਂ ਨੂੰ ਸਹਿਯੋਗ ਦੇਵੇ, ਐਡਮਿਨਿਸਟ੍ਰੇਸ਼ਨ ਸਹਿਯੋਗ ਦੇਵੇ, ਬਾਕੀ ਬੇਕਾਰ ਹੈ ਇਸ ਟਾਈਮ ਐਡਮਿਨਿਸਟ੍ਰੇਸ਼ਨ ਦਾ ਸਾਰੀ ਦੀ ਸਾਰੀ ਪੁਲਿਸ ਫੋਰਸ ਵੀ ਜਿਹੜਾ ਨਿਗਾਹ ਨਹੀਂ ਰੱਖ ਸਕਦੀ, ਜੋ ਤੱਕ ਇਹਨੂੰ ਨੱਥ ਨਹੀਂ ਪਾਈ ਜਾਏਗੀ ਉਦੋਂ ਤੱਕ ਕਿਵੇਂ ਵਪਾਰੀ ਸਰਵਾਈਵ ਕਰੇਗਾ। ਚੜ੍ਹਦੀ ਕਲਾ ਟਾਈਮ ਟੀਵੀ ਲਈ ਫਿਰੋਜ਼ਪੁਰ ਤੋਂ ਪੱਤਰਕਾਰ RL ਧਵਨ ਦੀ ਖਾਸ ਰਿਪੋਰਟ।